जी जिमी ब्राड वालों सारे जस टीवी दर्शकों सत श्री अकाल आदाब नवाब आप पेश कर जा रहे हैं जिहड़ा इंडियन एपल्स तो हर ट्यूजडे लाइव पेश करते हैं उसके थोड़ा सारे सांझियां गल्लां सांझे पक्ष लैके फिर हाजिर हाँ हर मंगलवार की तरह आप गल करांगे बिल्कुल ही सांझ दियां गल्लां। अज का जिहड़ा टॉपिक बड़ा ही इंट्रस्टिड टॉपिक होगा क्योंकि उसके आप जो घरेलू गल्लां ने जां अपने पंजाब दियां गल्लां ला लो क्योंकि मैं पंजाब नूं बिलोंग करदा ते अपना चैनल भी पंजाबी आ। दूजा आप इंडिया पूरे इंडिया की भी गल करांगे कि पूरे इंडिया दे विच जो साढ़े नित सोचण वालियां गल्लां डेली जिहनूं असीं सोचदे हां जे असीं अमेरिका विच रहिंदे हां असीं इत्थे बारे सोचदे हां जे असीं कैनेडा विच रह रहे हां ते असीं कैनेडा दे सिस्टम नूं लै के जां अपनी जॉब नूं लै के जिहड़े पंजाबी लोक ने खासियत उह इस चीज़ां नूं बहुत विचारदे ने। वैसे तां सारा इंडिया ही गल्लां नूं बहुत विचार के दसदा लेकिन जदों काम गल आउंदी अपनी विचारां दी अपने घर बारे जां अपने गुरद्वारे बारे जां मंदर बारे जां असीं अपने फ्यूचर दे अपने बच्चों के फ्यूचर लई असीं कुछ ज़्यादा गंभीर हो जाने लेकिन कई गल्लां जिहड़ियां देखण नूं मिलदियां जां असीं नहीं सोचते आपां उहनां बारे अज गल करांगे कि कुछ चीज़ां ने जिहड़ियां जिहड़े अपने जिंदगी दे फैसले ने कि बंदे ने किड्डा वड्डा घर लैणा जां किड्डी वड्डी गड्डी लैणी जां बच्चे कित्थे पढ़ाउणे ने जां मैं जॉब किद्दां दी करनी आ मैनूं वाइफ किद्दां दी चाहीदी आ ये सारे जिहड़े डिसीजन ने असीं बहुत ही सोच समझ के लैने क्योंकि जिन्ने भी अपने इंडियन ने जां पंजाबी ने जां गुजराती होण असीं बहुत ही इन्हां चीज़ां नूं टोल मटोल दें असीं बच्चे का रिश्ता करना होवे सौ बारी सोचांगे जां असीं घरे गड्डी लैणी उहदे बारे सोचांगे लेकिन किते ना किते जिहड़ी साडी सोच आ उह गुआच गई इह मैनूं लगदा क्योंकि असीं सोचना जिहड़ा सी उह जां तां बंद करता जां जिहड़ा साडा दिमाग सी उह चलदा नहीं जां असीं उस पासे नूं सोचना ही नहीं चाहुंदे। जिहड़ियां निक्कियां निक्कियां गल्लां सोचण वालियां हुंदियां ने जिहड़ी गल मजाक वाली भी है ते नहीं भी मजाक वाली मैं गल करांगा जो मैनूं देखण नूं मिलिया साडे खुद दे परिवार दे विच आ पिछले नंगे वीकेंड ते एक साडे मेरी सिस्टर लगदी उहनां दे न्यू बेबी बॉर्न होया जिहड़ी मैं कहानी दसण लग्गा कि असीं जो नहीं सोचना चाहुंदे जां देखना नहीं चाहुंदे जां उह अपने परिवार 'च ही मैनूं देखण नूं मिल गया कि मैं थोड़ा जिहा सोचिया कि की इह वाजब है जां नहीं। ਉਹ ਨਿਊ ਬੋਰਨ ਬੇਬੀ ਜੋ ਕਿ ਅਸੀਂ ਸਾਰਾ ਪੰਜਾਬੀਆਂ ਦੀ ਆਦਤ ਆ ਕਿ ਆਪਾਂ ਜ਼ਰੂਰ ਵਿਜ਼ਿਟ ਕਰਨ ਜਾਣਾ ਹੁੰਦਾ ਅਤੇ ਬਾਕੀ ਪਰਿਵਾਰ ਨੇ ਵਿਜ਼ਿਟ ਕੀਤਾ ਪਿਛਲੇ ਵੀਕਐਂਡ 'ਤੇ ਲੇਡੀਜ਼ ਨੇ ਇਕੱਠੇ ਹੋ ਕੇ ਉਹਨਾਂ ਨੂੰ ਕੁਛ ਗਿਫਟ ਲਾ ਲਓ ਜਾਂ ਕੁਛ ਕੱਪੜੇ ਲਾ ਲਓ ਜੋ ਵੀ ਸਾਡਾ ਰੀਤੀ ਰਿਵਾਜ਼ ਆ ਅਸੀਂ ਉਹ ਕਰਨਾ ਚਾਹੁੰਦੇ ਸੀ ਲੇਕਿਨ ਉਹ ਰੀਤੀ ਰਿਵਾਜ਼ ਦੀ ਹਾਸੇ ਵਾਲੀ ਗੱਲ ਇਹ ਸੀ ਕਿ ਜਿਨ੍ਹਾਂ ਦੇ ਘਰ ਜਾਣਾ ਸੀ ਉਹ ਕਹਿ ਰਹੇ ਆ ਵੀ ਨਹੀਂ ਜੀ ਤੁਸੀਂ ਕੁਛ ਨਹੀਂ ਲੈ ਕੇ ਆਉਣਾ ਸਿਰਫ ਚਾਹ ਦਾ ਕੱਪ ਪੀ ਕੇ ਵਾਪਸ ਚਲੇ ਜਾਓ। ਨਹੀਂ ਲੇਕਿਨ ਜਿਹੜੇ ਜਾ ਰਹੇ ਆ ਉਹ ਕਹਿੰਦੇ ਨਹੀਂ ਜੀ ਅਸੀਂ ਦੇ ਕੇ ਜ਼ਰੂਰ ਜਾਣਾ। ਦੇਖੋ ਕਿੱਡੀ ਅਜੀਬੋ ਗਰੀਬ ਗੱਲ ਆ ਕਿ ਜਿਹਨਾਂ ਦੇ ਘਰ ਤੁਸੀਂ ਜਾ ਰਹੇ ਆ ਉਹ ਕਹਿ ਰਹੇ ਨਹੀਂ ਜੀ ਆਪਾਂ ਇਹ ਕੁਛ ਕਰਨਾ ਨਹੀਂ ਜਿਹੜੇ ਜਾ ਰਹੇ ਆ ਉਹ ਕਹਿੰਦੇ ਜੀ ਕਰਨਾ ਜ਼ਰੂਰੀ ਆ ਇਹ ਫੈਮਿਲੀ ਵੀ ਸਾਡੀ ਸੀ। ਵੈਸੇ ਮੈਂ ਨੈਸ਼ਨਲ ਟੀਵੀ 'ਤੇ ਦੱਸ ਰਿਹਾ ਕਿ ਮੇਰੀ ਵਾਈਫ ਵੀ ਉਹਨਾਂ ਦੇ ਵਿੱਚ ਸੀ ਬਾਕੀ ਮੇਰੀਆਂ ਭੂਆ ਚਾਚੀਆਂ ਤਾਈਆਂ ਸਾਰੇ ਇਕੱਠੇ ਸੀ। ਉਹ ਜਿਹਨਾਂ ਦੇ ਘਰ ਗਏ ਉਹ ਮਿਹਨਤ ਕਰ ਰਹੇ ਹੱਥ ਬੰਨ ਰਿਹਾ ਨਹੀਂ ਜੀ ਇਹ ਲੈਣ ਦੇਣ ਇੱਦਾਂ ਕਰਨਾ ਨਹੀਂ ਲੇਕਿਨ ਜਿਹੜੇ ਜਾ ਰਹੇ ਆ ਉਹ ਕਹਿ ਰਹੇ ਆ ਨਹੀਂ ਜੀ ਸਾਡਾ ਅਸੀਂ ਤਾਂ ਇੱਦਾਂ ਹੀ ਇੱਦਾਂ ਕਰਨੀ ਆ ਸਾਡਾ ਬਣਦਾ ਆ ਸਾਡਾ ਇਹ ਫਰਜ਼ ਆ ਜਾਂ ਇਹ ਰੀਤੀ ਰਿਵਾਜ਼। ਦੇਖੋ ਇਹ ਕਿੱਡੀ ਸੋਚਣ ਵਾਲੀ ਗੱਲ ਆ ਕਿ ਪੰਜ ਸੱਤ ਸੌ ਹਜ਼ਾਰ ਲਾ ਕੇ ਸਾਰੇ ਫੈਮਿਲੀ ਦੀਆਂ ਦਸ ਬਾਰਾਂ ਲੇਡੀਜ਼ ਇਕੱਠੀਆਂ ਹੋ ਕੇ ਉਹਨਾਂ ਦੇ ਘਰੇ ਗਈਆਂ ਉਹ ਕੁੜੀ ਦੇ ਮਨਾ ਕਰਨ ਦੇ ਬਾਵਜੂਦ ਵੀ ਕੁਛ ਪੈਸੇ ਕੁਛ ਕੱਪੜੇ ਜੋ ਵੀ ਉਹਨਾਂ ਨੂੰ ਚੰਗਾ ਲੱਗਾ ਉਹਨੇ ਕੀਤਾ। ਕਿੱਡੀ ਕੁ ਬੇਅਦਬੀ ਆ ਜੇ ਅਸੀਂ ਇਹ ਗੱਲਾਂ ਸੋਚਾਂਗੇ ਨਹੀਂ। ਇਹ ਗੱਲ ਜਿਹੜੀ ਮੈਂ ਤਾਂ ਦੱਸ ਰਿਹਾ ਕਿਉਂਕਿ ਗੱਲ ਸਾਡੇ ਘਰ ਤੋਂ ਸ਼ੁਰੂ ਹੋਣੀ ਹੈ ਜੀ ਕਿ ਅਸੀਂ ਘਰ ਦੇ ਵਿੱਚ ਜੋ ਅਸੀਂ ਕਰ ਰਹੇ ਹਾਂ ਉਹ ਸਾਡੇ ਬੱਚਿਆਂ ਨੇ ਉਹੀ ਵੱਡੇ ਹੋ ਕੇ ਦੇਖਣਾ। ਇਹ ਗੱਲ ਕਿੱਥੇ ਤੱਕ ਜਾਣੀ ਆ ਅਸੀਂ ਕਹਿੰਦੇ ਸਾਡਾ ਬੇਟਾ ਡਾਕਟਰ ਬਣੇ ਲੇਕਿਨ ਆਪ ਕੀ ਕਰਦੇ ਹਾਂ ਉਹ ਤੁਹਾਨੂੰ ਪਤਾ ਨਹੀਂ। ਟਾਈਮ ਤੁਸੀਂ ਬੱਚੇ ਨੂੰ ਕਿੰਨਾ ਦੇ ਰਹੇ ਹਾਂ ਜਾਂ ਤੁਸੀਂ ਬੱਚੇ ਲਈ ਕਿੰਨਾ ਟਾਈਮ ਕੱਢਿਆ ਉਹਦੀ ਸਟੱਡੀ ਵਾਸਤੇ ਜਾਂ ਉਹਨੂੰ ਸਮਝਾਉਣ ਵਾਸਤੇ ਉਹਦੇ ਕੋਲ ਬਹਿਣ ਵਾਸਤੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀਆਂ ਘਰਾਂ ਤੋਂ ਸ਼ੁਰੂ ਹੋਣੀਆਂ ਨੇ। ਘਰਾਂ ਤੋਂ ਸ਼ੁਰੂ ਇਹੀ ਹੋਣਾ ਕਿ ਜੇ ਕੋਈ ਇੱਕ ਬੰਦਾ ਕਹਿ ਰਿਹਾ ਕਿ ਨਹੀਂ ਲੈਣ ਦੇਣ ਕਰਨਾ ਚਾਹੀਦਾ ਕੋਈ ਵੱਡੀ ਗੱਲ ਨਹੀਂ। ਲੈਣ ਦੇਣ ਦੇ ਪਿੱਛੇ ਨੂੰ ਜਾ ਕੇ ਦੇਖੋ ਤਾਂ ਕੀਤਾ ਜਾਂਦਾ ਸੀ ਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਨਿਆਣੇ ਦੂਰ ਗਏ ਹੁੰਦੇ ਸੀ ਰੋਜ਼ ਆਉਣ ਦਾ ਸਾਧਨ ਨਹੀਂ ਸੀ ਜਦੋਂ ਜਾਣਾ ਕਿਤੇ ਸਾਲ ਬਾਅਦ ਜਾਣਾ ਕਹਿਣਾ ਚਲੋ ਕੁਛ ਕੁੜੀ ਦੀ ਹੈਲਪ ਹੋ ਜਾਵੇ ਜਾਂ ਕੁੜੀ ਨਾਲ ਵੀ ਆਉਣਾ ਨਹੀਂ ਕਹਿਣਾ ਸਾਡੀ ਹੈਲਪ ਦੇ ਤੌਰ 'ਤੇ ਕੀਤਾ ਜਾਂਦਾ ਸੀ ਕਿਉਂਕਿ ਉਦੋਂ ਆਵਾਜਾਈ ਦੇ ਸਾਧਨ ਘੱਟ ਸੀ ਹੋਰ ਬਹੁਤ ਚੀਜ਼ਾਂ ਘੱਟ ਸੀ। ਲੇਕਿਨ ਹੁਣ ਅਸੀਂ ਉਹ ਰਿਵਾਜ਼ ਬਣਾ ਲਿਆ ਉਹਨੂੰ ਅਸੀਂ ਇੱਕ ਇਹ ਚੀਜ਼ ਬਣਾ ਕੇ ਰੱਖ ਦਿੱਤੀ ਕਿ ਇਹ ਕਰਨਾ ਹੀ ਪੈਣਾ। ਉਹ ਕੋਈ ਸੈਂਸ ਨਹੀਂ ਬਣਦੀ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸੋਚੋ। ਅਸੀਂ ਜੇ ਇੱਥੇ US ਦੇ ਵਿੱਚ ਬੈਠੇ ਹਾਂ ਕਿਸੇ ਬੰਦੇ ਨੇ ਘਰ ਲੈਣਾ ਸਭ ਤੋਂ ਪਹਿਲਾਂ ਉਹ ਬ੍ਰੋਕਰ ਨੂੰ ਮਿਲੂਗਾ ਕਿ ਮੈਂ ਇਸ ਤਰੀਕੇ ਦਾ ਇਸ ਏਰੀਏ ਦੇ ਵਿੱਚ ਇੰਨੀ ਕੁ ਪ੍ਰਾਈਸ ਰੇਂਜ ਦਾ ਘਰ ਲੈਣਾ। ਉਹਦਾ ਰੀਜ਼ਨ ਕੀ ਹੁੰਦਾ ਕਿਉਂਕਿ ਹਸਬੈਂਡ ਵਾਈਫ ਨੇ
ਜਾਂ ਜੇ ਤੁਸੀਂ ਅਨਮੈਰਿਡ ਹੋ ਤੁਸੀਂ ਤੁਸੀਂ ਤੁਹਾਡੇ ਮਾਂ ਬਾਪ ਨੇ ਜਾਂ ਤੁਹਾਡੇ ਦੋ ਬ੍ਰਦਰ ਹੋ ਜਾਂ ਸਿਸਟਰ ਤੁਸੀਂ ਜਿੱਥੇ ਇਕੱਠਿਆਂ ਘਰ ਲੈਣਾ ਤੁਸੀਂ ਆਪਣੀ ਇਨਕਮ ਪਹਿਲਾਂ ਹੀ ਸੋਚੀ ਹੁੰਦੀ ਸਾਡੀ ਇਨਕਮ ਇੰਨੀ ਆ ਸਾਨੂੰ ਇੰਨੇ ਦਾ ਘਰ ਪੁੱਗਦਾ ਅਸੀਂ ਬੜੇ ਸੋਚ ਸਮਝ ਕੇ ਘਰ ਲੈਂਦੇ ਹਾਂ ਕਿ ਇਸ ਤੋਂ ਵੱਧ ਸਾਡੇ ਤੋਂ ਅਫੋਰਡ ਨਹੀਂ ਹੋਣਾ ਫਿਰ ਜਦੋਂ ਗੱਲ ਆਉਂਦੀ ਆ ਛੋਟੀਆਂ ਗੱਲਾਂ ਦੀ ਘਰੇਲੂ ਵਿਆਹ ਦੀ ਹੋ ਗਈ ਜਾਂ ਲੈਣ ਦੇਣ ਦੀ ਇਹਨਾਂ ਬਾਰੇ ਅਸੀਂ ਕਿਉਂ ਨਹੀਂ ਸੋਚਦੇ ਇਸੇ ਕਰਕੇ ਹੀ ਅੱਜ ਕੱਲ੍ਹ ਜੋ ਹੋ ਰਿਹਾ ਪੰਜਾਬ ਦੇ ਵਿੱਚ ਜੋ ਜਿਹੜੇ ਪੋਲੀਟੀਸ਼ੀਅਨ ਨੇ ਉਹ ਕਰ ਰਹੇ ਨੇ ਪੰਜਾਬੀਆਂ ਦੇ ਨਾਲ ਉਹ ਸਾਰਾ ਕੁਛ ਤੁਹਾਡੇ ਘਰਾਂ ਤੋਂ ਦੇਖ ਕੇ ਹੀ ਕਰਦੇ ਨੇ ਕਿ ਇਹਨਾਂ ਦੀ ਸੋਚ ਜਿਹੜੀ ਇੱਥੇ ਤੱਕ ਆ ਜੇ ਤੁਸੀਂ ਡਾਕਟਰ ਬਣਨਾ ਤੁਹਾਨੂੰ ਕਿਸੇ ਵਧੀਆ ਮੈਡੀਕਲ ਕਾਲਜ ਦੇ ਵਿੱਚ ਪੜ੍ਹਨਾ ਪਊਗਾ ਫਿਰ ਤੁਸੀਂ ਡਾਕਟਰ ਬਣੋ ਜੇ ਤੁਸੀਂ ਵਕੀਲ ਬਣਨਾ ਤੁਹਾਨੂੰ ਵਧੀਆ ਕੈਂਪਸ ਲੈ ਕੇ ਵਕਾਲਤ ਪੜ੍ਹਨੀ ਪਊਗੀ ਜੱਜ ਨਾਲ ਕੰਮ ਕਰਨਾ ਪਊਗਾ ਤਾਂ ਤੁਸੀਂ ਜਾ ਕੇ ਵਧੀਆ ਵਕੀਲ ਬਣੋ ਇਸੇ ਤਰ੍ਹਾਂ ਜੇ ਤੁਸੀਂ ਪੋਲੀਟੀਸ਼ੀਅਨ ਦੇ ਨਾਲ ਲੜਨਾ ਜਾਂ ਪੋਲੀਟੀਸ਼ੀਅਨ ਨੂੰ ਕਰੈਕਟ ਕਰਨਾ ਤਾਂ ਤੁਹਾਨੂੰ ਉਹਦੇ ਵਾਲਾ ਹੀ ਰਸਤਾ ਚੁਣਨਾ ਪਊਗਾ ਤੁਹਾਨੂੰ ਸੱਚਾਈ ਤੇ ਚੱਲ ਕੇ ਪੋਲੀਟਿਕਸ ਦੇ ਵਿੱਚ ਵੜਨਾ ਪਊਗਾ ਇਹ ਨਹੀਂ ਕਿ ਬਾਹਰ ਖੜ ਕੇ ਤੁਸੀਂ ਕਿਸਾਨ ਮੋਰਚਾ ਲਾ ਲਿਆ ਲੇਕਿਨ ਉਹਦਾ ਫਾਇਦਾ ਬਹੁਤ ਸਲੋ ਹੋਣਾ ਕਿਉਂਕਿ ਅਸੀਂ ਸਾਡੀ ਪਹੁੰਚ ਸੰਸਦ ਤੱਕ ਹੈ ਹੀ ਨਹੀਂ ਜਿਹੜੇ ਸੰਸਦ ਦੇ ਵਿੱਚ ਇਸ ਵੇਲੇ ਬੈਠੇ ਆ ਉਹ ਸਿਰੇ ਦੇ ਝੂਠੇ ਨੇ ਚਾਹੇ ਉਹ ਅਕਾਲੀ ਹੋਣ ਜਾਂ ਕਾਂਗਰਸੀ ਹੋਣ ਮੈਂ ਕਿਸੇ ਸਰਕਾਰ ਦਾ ਤਬਾ ਨਹੀਂ ਲਾਉਣਾ ਚਾਹੁੰਦਾ ਚਾਹੇ ਆਮ ਆਦਮੀ ਵਾਲੇ ਵੀ ਹੋਣ ਲੇਕਿਨ ਉਹ ਆਮ ਲੋਕਾਂ ਲਈ ਨਹੀਂ ਸੋਚਦੇ ਕਿਉਂ ਨਹੀਂ ਸੋਚਦੇ ਕਿਉਂਕਿ ਆਮ ਲੋਕਾਂ ਦੀ ਜਿਹੜੀ ਸੋਚ ਹੈ ਉਹ ਇੱਥੇ ਅਟਕੀ ਹੋਈ ਆ ਕਿ ਅਸੀਂ ਛੋਟੀਆਂ ਛੋਟੀਆਂ ਗੱਲਾਂ ਨੂੰ ਫਾਈਨਲਾਈਜ਼ ਨਹੀਂ ਕਰਦੇ ਉਹਨਾਂ ਬਾਰੇ ਨਹੀਂ ਸੋਚਦੇ ਜੇ ਅਸੀਂ ਇਸ ਗੱਲ ਸੋਚ ਸਕਦੇ ਹਾਂ ਕਿ ਅਸੀਂ ਗੱਡੀ ਜਿਹੜੀ ਹੈ ਉਹ 1-20 ਹਜ਼ਾਰ ਦੀ ਜਾਂ 15 ਹਜ਼ਾਰ ਦੀ ਲੈਣੀ ਹੈ ਉਹ ਅਸੀਂ ਕਿਉਂ ਸੋਚਦੇ ਹਾਂ ਕਿਉਂਕਿ ਅਸੀਂ ਸਾਡੀ ਇਨਕਮ ਸਾਨੂੰ ਪਤਾ ਹੈ ਕਿ ਮੇਰੀ ਇਨਕਮ ਆਹੀ ਚੀਜ਼ ਅਫੋਰਡ ਕਰ ਸਕਦੀ ਹੈ ਜੇ ਅਸੀਂ ਉਸ ਬਾਰੇ ਸੋਚ ਸਕਦੇ ਹਾਂ ਲੇਕਿਨ ਅਸੀਂ ਜੇ ਫਿਊਚਰ ਵਾਲੇ ਜਿੰਨਾ ਇੰਡੀਆ ਦੇ ਲੋਕ ਜਾਂ ਪੰਜਾਬ ਦੇ ਲੋਕ ਜਿੰਨਾ ਉਹ ਸੋਚ ਸਮਝ ਕੇ ਚੱਲਦੇ ਨੇ ਜੇ ਥੋੜ੍ਹੀ ਜਿਹੀ ਵਿਚਾਰ ਉਹ ਬਦਲ ਲੈਣ ਜਾਂ ਥੋੜ੍ਹਾ ਜਿਹਾ ਹੋਰ ਸੋਚਣ ਤਾਂ ਮੈਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਆਉਣ ਵਾਲਾ ਪੀੜ੍ਹੀਆਂ ਉਹ ਸੁਧਰ ਜਾਣਗੀਆਂ ਉਹ ਬਾਕੀ ਲੋਕਾਂ ਨੂੰ ਵੀ ਜਿਹੜੇ ਉਹਨਾਂ ਦੇ ਆਲੇ ਦੁਆਲੇ ਦੇ ਗੋਰੇ ਹੋਣ ਜਾਂ ਕਾਲੇ ਜਾਂ ਮਕਰੀਕੇ ਜਾਂ ਚਾਈਨੀਜ਼ ਉਹ ਲੋਕ ਸਿੱਖਦੇ ਨੇ ਕਿ ਪੰਜਾਬੀ ਲੋਕ ਜਿਹੜੇ ਉੱਠ ਕੇ ਆਏ ਜਿਹਨਾਂ ਦੇ ਕੋਲ ਇੱਕ ਡਾਲਰ ਨਹੀਂ ਸੀਗਾ ਉਹ ਕਾਮਯਾਬ ਹੋਏ ਇੱਥੇ ਵੱਡੇ ਵੱਡੇ ਘਰ ਲਈ ਬੈਠੇ ਨੇ ਵੱਡੇ ਬਿਜ਼ਨਸ ਲਈ ਬੈਠੇ ਨੇ ਉਹਨਾਂ ਦੇ ਨਿਆਣੇ ਵੀ ਗਾਂ ਪੜ੍ਹ ਰਹੇ ਨੇ ਉਹਨਾਂ ਦਾ ਰੀਜ਼ਨ ਕੀ ਆ ਕਿਉਂਕਿ ਕੋਈ ਵੇਲਾ ਸੀ ਜਦੋਂ ਅਸੀਂ ਇਕੱਠੇ ਰਹਿੰਦੇ ਸੀ ਇਕੱਠੇ ਜਦੋਂ ਰਹਿੰਦੇ ਸੀ ਤਾਂ ਫਿਰ ਸਾਡਾ ਜਿਹੜਾ ਬੱਚੇ ਸੀ ਉਹ ਕੁਛ ਸਿੱਖਦੇ ਸੀ ਹਾਂ ਲੇਕਿਨ ਅਸੀਂ ਉਹ ਸੋਚ ਛੱਡਤੀ ਫਿਰ ਵੀ ਕੋਈ ਨਹੀਂ ਕਿ ਸਾਨੂੰ ਹਰ ਇੱਕ ਬੰਦੇ ਨੂੰ ਇਕੱਲਾ ਘਰ ਚਾਹੀਦਾ ਉਹਨੂੰ ਆਪਣੀ ਗੱਡੀ ਚਾਹੀਦੀ ਬਹੁਤ ਵਧੀਆ ਸੋਚ ਆ ਲੇਕਿਨ ਸਾਨੂੰ ਇਹ ਸੋਚਣਾ ਜ਼ਰੂਰੀ ਆ ਕਿ ਅਸੀਂ ਕੋਈ ਵੀ ਚੀਜ਼ ਕਰਨੀ ਆ ਉਹਦੇ ਬਾਰੇ ਸਾਨੂੰ 20 ਵਾਰੀ ਸੋਚਣਾ ਪਊਗਾ ਜੇ ਤੁਸੀਂ ਅਮੈਰੀਕਾ ਤੋਂ ਬੈਠੇ ਇੰਗਲੈਂਡ ਨੂੰ ਜਾਣਾ ਤਾਂ ਉਹਨਾਂ ਦੀ ਐਂਟਰੀ ਪੁਆਇੰਟ ਦੇ ਰੂਲ ਆ ਜੋ ਫਾਲੋ ਕਰਨੇ ਪੈਣਗੇ ਤਾਂ ਉੱਥੇ ਦੀ ਐਂਟਰੀ ਮਿਲੂਗੀ ਹਾਂ ਜੇ ਤੁਸੀਂ ਕੈਨੇਡਾ ਜਾਣਾ ਫਿਰ ਜੋ ਕੈਨੇਡਾ ਦੀ ਐਂਟਰੀ ਦੇ ਪੁਆਇੰਟ ਆ ਜੋ ਉੱਥੇ ਜੋ ਸਰਕਾਰ ਰਿਕੁਆਇਰ ਕਰਦੀ ਆ ਉਹ ਤੁਹਾਨੂੰ ਫਾਲੋ ਕਰਨੀ ਪਊ ਜਿਸ ਤਰ੍ਹਾਂ ਹੁਣੇ ਹੀ ਕੱਲ੍ਹ ਹੀ ਬਾਰਡਰ ਖੋਲਿਆ ਹੈ ਕੱਲ੍ਹ 12 ਵਜੇ ਲੇਕਿਨ ਉੱਥੇ ਦੀਆਂ ਰਿਕੁਆਇਰਮੈਂਟਾਂ ਜੋ ਆਨਲਾਈਨ ਵੀ ਹਨ ਕਿ ਵੈਕਸੀਨ ਚਾਹੀਦੀ ਆਹ ਚਾਹੀਦਾ ਉਹ ਰਿਕੁਆਇਰਮੈਂਟਾਂ ਤੁਹਾਨੂੰ ਪੂਰੀਆਂ ਹੋਣੀਆਂ ਚਾਹੀਦੀਆਂ ਤਾਂ ਉੱਥੇ ਦੀ ਐਂਟਰੀ ਮਿਲੂਗੀ ਕਿਸੇ ਵੀ ਚੀਜ਼ ਨੂੰ ਜੇ ਤੁਸੀਂ ਕਰਨਾ ਤਾਂ ਤੁਹਾਨੂੰ ਉਹਦੇ ਬਾਰੇ ਸਟੱਡੀ ਹੋਣੀ ਜਾਂ ਉਹਦੇ ਬਾਰੇ ਨੌਲੇਜ ਹੋਣੀ ਉਹਦੇ ਬਾਰੇ ਪਤਾ ਹੋਣਾ ਜ਼ਰੂਰੀ ਆ ਕਿ ਆਹ ਚੀਜ਼ ਜਿਹੜੀ ਆ ਮੈਂ ਕਰਨੀ ਆ ਇਹ ਮੈਨੂੰ ਪਤਾ ਹੈਗੀ ਆ ਜਾਂ ਪਤਾ ਨਹੀਂ ਹੈਗੀ ਜੇ ਤੁਹਾਨੂੰ ਨਹੀਂ ਪਤਾ ਉਹਦੇ ਬਾਰੇ ਤਾਂ ਤੁਸੀਂ 100% ਉਹ 'ਚੋਂ ਫੇਲ ਹੋਵੋਗੇ ਫੇਲ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਨੂੰ ਪਤਾ ਨਹੀਂ ਤੁਸੀਂ ਫੇਲ ਹੋਗੇ ਹਾਂ ਤੁਸੀਂ ਨੈਕਸਟ ਟਾਈਮ ਜ਼ਿਆਦਾ ਸਟਰੋਂਗ ਹੋ ਕੇ ਆਓਗੇ ਕਿ ਹੁਣ ਮੈਨੂੰ ਇਸ ਬਾਰੇ ਮੈਂ ਪਤਾ ਕਰਕੇ ਆਇਆ ਮੈਨੂੰ ਪਤਾ ਆ ਇਸੀ ਚੀਜ਼ ਆ ਆਪਾਂ ਨੂੰ ਰਾਜਨੀਤੀ ਨੂੰ ਸਮਝਣਾ ਪਊਗਾ ਕਿ ਰਾਜਨੀਤੀ ਕੀ ਕਰ ਰਹੀ ਆ ਜਾਂ ਤੁਹਾਨੂੰ ਕਿੱਧਰ ਨੂੰ ਖਿੱਚ ਕੇ ਲੈ ਕੇ ਜਾ ਰਹੀ ਆ ਜੇ ਗੱਲਾਂ ਦੇ ਉੱਤੇ ਆਪਾਂ ਸੋਚਾਂਗੇ ਤਾਂ ਆਪਾਂ ਆਪਣੇ ਬੱਚਿਆਂ ਨੂੰ ਰਾਜਨੀਤੀ ਵਿੱਚ ਪਾਉਣਾ ਜ਼ਰੂਰੀ ਹੋ ਜਾਊਗਾ ਲੇਕਿਨ ਰਾਜਨੀਤੀ ਵਿੱਚ ਪਾਉਣ ਤੋਂ ਪਹਿਲਾਂ ਬੱਚਿਆਂ ਨੂੰ ਸੱਚਾਈ ਦਾ ਮਤਲਬ ਜੋ ਹੈ ਸੱਚ 'ਤੇ ਚੱਲਣਾ ਅਤੇ ਝੂਠ ਤੋਂ ਪਰੇ ਰਹਿਣਾ ਉਹ ਤੁਹਾਨੂੰ ਜ਼ਰੂਰ ਸਿਖਾਉਣਾ ਪਊਗਾ ਲੇਕਿਨ ਵੱਡੀ ਪ੍ਰੋਬਲਮ ਜਿਹੜੀ ਆ ਉਹ ਸਾਡੇ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਪੂਰੇ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਅਸੀਂ ਛੋਟੇ ਹੁੰਦੇ ਬੱਚੇ ਨੂੰ ਝੂਠ ਬੋਲਣਾ ਸਿਖਾਲਦੇ ਹਾਂ ਅਸੀਂ ਹਰ ਇੱਕ ਚੀਜ਼ ਦਾ ਆਪਣਾ ਲਕੋ ਕਰਨ ਲਈ ਜਾਂ ਦੂਸਰੇ ਦਾ ਲਕੋ ਕਰਨ ਲਈ ਜਾਂ ਆਪਣਾ ਦਿਖਾਵਾ ਕਰਨ ਲਈ ਉਹ ਬੱਚਿਆਂ ਤੋਂ ਝੂਠ ਸਿਆਣਿਆਂ ਤੋਂ ਝੂਠ ਇੱਕ ਦੂਜੇ ਨੂੰ ਦਿਖਾਉਣ ਵਾਸਤੇ ਜਿਹੜੀ ਮੈਂ ਗੱਲ ਕੀਤੀ ਲੈਣ ਦੇਣ ਦੀ ਇੱਕ ਸਿੰਪਲ ਵਿਆਹ ਵੀ ਹੋ ਸਕਦਾ ਸਿੰਪਲ ਪਾਰਟੀ ਹੋ ਸਕਦੀ ਆ ਹਰ ਇੱਕ ਚੀਜ਼ ਸਿੰਪਲ ਕੀਤੀ ਜਾ ਸਕਦੀ ਹੈ ਸਿੰਪਲ ਗੁਰੂ ਘਰ ਦਾ ਲੰਗਰ ਬਣਾਇਆ ਜਾ ਸਕਦਾ ਲੇਕਿਨ ਨਹੀਂ ਅਸੀਂ ਉੱਥੇ ਜਾ ਕੇ ਹਰ ਇੱਕ ਉੱਤੋਂ ਇੱਕ ਤੋਂ ਇੱਕ ਜ਼ਿਆਦਾ ਦਿਖਾਵਾ ਕਰਨਾ ਹੁੰਦਾ ਉਸ ਕਰਕੇ ਹੀ ਅਸੀਂ ਫੇਲ ਹਾਂ ਅਸੀਂ ਝੂਠ ਬੋਲਦੇ ਹਾਂ ਅਸੀਂ ਆਪਣੇ ਆਪ ਤੋਂ ਝੂਠ ਬੋਲਦੇ ਹਾਂ ਕਿ ਮੇਰੀ ਇਨਕਮ 5,000 ਦੀ ਹੈ ਲੇਕਿਨ ਜਿਹੜਾ ਮੈਂ ਕੰਮ ਕਰਨਾ ਜਾਂ ਗੱਡੀ ਲੈਣੀ ਜਾਂ ਘਰ ਲੈਣਾ ਉਹ ਘੱਟੋ ਘੱਟ ਮੈਂ ਆਪਣੀ ਇਨਕਮ ਤੋਂ 4 ਗੁਣਾ ਜ਼ਿਆਦਾ ਦਿਖਾਉਣਾ ਉਹ ਕਿਹਨੂੰ ਦਿਖਾਉਣਾ ਕੀ ਕਰਨਾ ਉਹ ਦਿਖਾਉਣ ਦਿਖਾਉਣ ਦੇ ਵਿੱਚ ਅਸੀਂ ਜਿਹੜਾ ਇੰਨਾ ਅੱਗੇ ਲੰਘ ਜਾਂਦੇ ਹਾਂ ਕਿ ਸਾਨੂੰ ਆਪਣੇ ਆਪ ਹੀ ਝੂਠ ਜਿਹੜਾ ਬੋਲਣਾ ਪੈਂਦਾ ਉਹ ਝੂਠ ਬੋਲ ਕੇ ਉਹ ਚੀਜ਼ਾਂ ਕਵਰ ਕਰਨੀਆਂ ਪੈਂਦੀਆਂ
ਉਸੇ ਤੋਂ ਹੀ ਸਾਡੇ ਬੱਚੇ ਸਿੱਖਦੇ ਨੇ। ਮੁੜ ਕੇ ਗੱਲ ਫਿਰ ਤੁਹਾਡੇ ਘਰ ਤੋਂ ਸ਼ੁਰੂ ਹੁੰਦੀ ਆ ਕਿ ਘਰੇ ਆਪਾਂ ਕੀ ਕਰਦੇ ਹਾਂ ਔਰ ਉਹਦੇ ਵਿੱਚ ਕਿੰਨਾ ਟਾਈਮ ਲਾਉਂਦੇ, ਬੱਚਿਆਂ ਨੂੰ ਕੀ ਸਿਖਾਉਂਦੇ ਹਾਂ। ਜੇ ਇਹ ਗੱਲਾਂ ਦਾ ਆਪਾਂ ਥੋੜ੍ਹਾ ਥੋੜ੍ਹਾ ਧਿਆਨ ਦੇਵਾਂਗੇ ਤਾਂ ਇਹ ਰੈਗੂਲਰ ਘਰੇਲੂ ਗੱਲਾਂ ਨੇ, ਮੁੜ ਕੇ ਫਿਰ ਉੱਥੇ ਗੱਲ ਆ ਗਈ ਘਰਾਂ ਤੋਂ ਸ਼ੁਰੂ ਹੋਣੀ ਆ, ਆਪਣੇ ਪਿੰਡਾਂ ਤੱਕ ਜਾਣੀ, ਪਿੰਡਾਂ ਤੋਂ ਸ਼ੁਰੂ ਹੋਣੀ ਆ, ਖੂਹਾਂ ਤੱਕ ਜਾਣੀ ਆ, ਖੂਹਾਂ ਤੋਂ ਸ਼ੁਰੂ ਹੋ ਕੇ ਅੱਗੇ ਜਾਣੀ ਆ। ਵਿਹੜਾ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਦੋਸਤੋ ਮਿਲਦੇ ਆ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਦਿਓ, ਇੱਕ ਛੋਟੀ ਜਿਹੀ ਬ੍ਰੇਕ। ਸਤਿ ਸ਼੍ਰੀ ਅਕਾਲ ਜੀ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਹਾਜ਼ਰ ਹਾਂ। ਫਿਰ ਸਾਰੇ ਕਹਿ ਰਹੇ ਕਿ ਸਾਰੇ ਜਿੰਨੇ ਵੀ ਜਸ ਟੀਵੀ ਦੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਆਪਣੀਆਂ ਜਿਹੜੀਆਂ ਗੱਲਾਂ ਨੇ ਉਹ ਥੋੜ੍ਹੀਆਂ ਕੌੜੀਆਂ ਹੁੰਦੀਆਂ ਨੇ ਮੇਰੀਆਂ, ਜਾਂ ਥੋੜ੍ਹਾ ਲੱਗਦੀਆਂ ਕੌੜੀਆਂ ਨੇ, ਲੇਕਿਨ ਸੱਚੀ ਗੱਲ ਜਿਹੜੀ ਹੈ ਉਹ ਮੈਂ ਕਹਿਣ ਤੋਂ ਨਹੀਂ ਰਹਿ ਸਕਦਾ। ਸੱਚੀ ਗੱਲ ਇਹ ਹੈ ਕਿ ਅਸੀਂ ਜਦੋਂ ਸਾਡੀ ਆਪਣੇ ਘਰ ਦੀ ਗੱਲ ਆਉਂਦੀ ਹੈ ਤਾਂ ਅਸੀਂ ਬਹੁਤ ਸੋਚ ਸਮਝ ਕੇ ਪੈਰ ਪੁੱਟਦੇ ਹਾਂ, ਲੇਕਿਨ ਜਦੋਂ ਗੱਲ ਦੁਨੀਆਂ ਦੀ ਆਉਂਦੀ ਹੈ ਜਾਂ ਸਾਂਝੀ ਗੱਲ ਆਉਂਦੀ ਹੈ ਉੱਥੇ ਅਸੀਂ ਸੋਚਣ ਵਿੱਚ ਬਹੁਤ ਘੱਟ ਸੋਚਦੇ ਹਾਂ, ਜਾਂ ਉਸ 'ਤੇ ਵਕਤ ਹੀ ਨਹੀਂ ਦੇਣਾ ਚਾਹੁੰਦੇ, ਉੱਥੇ ਟਾਈਮ ਲਗਾਉਣਾ ਹੀ ਨਹੀਂ ਚਾਹੁੰਦੇ ਸੋਚਣ ਬਾਰੇ। ਲੇਕਿਨ ਸਾਨੂੰ ਫਿਰ ਮੁੜ ਕੇ ਗੱਲ ਜਿਹੜੀ ਸ਼ੁਰੂ ਹੁੰਦੀ ਆ ਕਿ ਘਰਾਂ ਤੋਂ ਪਿੰਡਾਂ ਤੱਕ, ਪਿੰਡਾਂ ਤੋਂ ਸ਼ਹਿਰਾਂ ਤੱਕ, ਸ਼ਹਿਰਾਂ ਤੋਂ ਮੰਤਰੀਆਂ ਤੱਕ, ਇਹ ਕੰਮ ਤਾਂ ਸ਼ੁਰੂ ਹੋਣਾ ਜੇ ਅਸੀਂ ਆਪਣੇ ਘਰ ਤੋਂ ਸ਼ੁਰੂ ਕਰਾਂਗੇ। ਮੁੜ ਕੇ ਫਿਰ ਉਸ ਗੱਲ 'ਤੇ ਆਉਂਦੇ ਹਾਂ ਕਿ ਸਾਨੂੰ ਕਰਨਾ ਕੀ ਚਾਹੀਦਾ। ਜਿਸ ਤਰ੍ਹਾਂ ਪਿਛਲੇ ਆ ਵੀਕਐਂਡ 'ਤੇ ਕਾਫੀ ਗੱਲਾਂ ਸੁਣੀਆਂ, ਜਿਹੜੀਆਂ ਇੰਡੀਆ ਦੇ ਵਿੱਚ ਮੌਤਾਂ ਕਾਫੀ ਹੋ ਰਹੀਆਂ, ਯੰਗਸਟਰ ਮੁੰਡੇ ਇੱਕ ਦੂਜੇ ਨੂੰ ਗੋਲੀਆਂ ਮਾਰ ਰਹੇ ਨੇ, ਉਹ ਸਿਰਫ ਜੇ ਤੁਸੀਂ ਸੋਚ ਕੇ ਦੇਖੋ ਜੋ ਵੀ ਕੀਤਾ ਕਰਾਇਆ ਇਹ ਪੋਲੀਟੀਕਲ ਪਾਰਟੀਆਂ ਦਾ ਹੈ। ਉਹੀ ਪੋਲੀਟੀਕਲ ਪਾਰਟੀਆਂ, ਥੋੜ੍ਹੇ ਬੰਦੇ ਅਕਾਲੀ ਦਲ ਵਾਲੇ ਹੈਲ ਕਰਦੇ ਨੇ, ਥੋੜ੍ਹੇ ਕਾਂਗਰਸੀ ਕਰ ਲੈਂਦੇ ਨੇ, ਥੋੜ੍ਹੇ ਜਿਹੜੇ ਆਮ ਆਦਮੀ ਵਾਲੇ ਕਰਦੇ ਹੋਣਗੇ, ਜਿੰਨੇ ਪੋਲੀਟੀਕਲ ਬੰਦੇ ਨੇ ਉਹ ਸਾਰੇ ਹੀ ਆਮ ਜਨਤਾ ਦੇ ਮੋਢੇ 'ਤੇ ਰੱਖ ਕੇ ਚਲਾਉਂਦੇ ਨੇ। ਅਤੇ ਉੱਥੇ ਲੋੜ ਹੈ ਸਾਨੂੰ ਪੋਲੀਟੀਕਲ ਲੋਕਾਂ ਨੂੰ ਪਛਾਣਨ ਦੀ, ਔਰ ਲੋੜ ਹੈ ਕਿ ਕਿਹੜੇ ਬੰਦੇ ਨੇ ਕੀ ਕੀਤਾ। ਹੁਣ ਦੇ ਜ਼ਮਾਨੇ ਦੇ ਵਿੱਚ ਤੁਹਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ। ਮੈਂ ਨਹੀਂ ਕਹਿ ਰਿਹਾ ਕਿ ਵੋਟ ਕਾਂਗਰਸੀਆਂ ਨੂੰ ਪਾਉਣੀ ਚਾਹੀਦੀ ਜਾਂ ਅਕਾਲੀਆਂ ਨੂੰ ਜਾਂ ਆਮ ਆਦਮੀ ਨੂੰ ਜਾਂ ਕਿਸੇ ਵੀ ਤੀਸਰੀ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਆ। ਮੈਂ ਇਹ ਕਹਿ ਰਿਹਾ ਕਿ ਤੁਸੀਂ ਉਹਨਾਂ ਦੇ ਕੰਮ ਜ਼ਰੂਰ ਦੇਖੋ। ਕੰਮ ਅੱਜ ਕੱਲ੍ਹ ਦੇਖਣੇ ਬਹੁਤ ਸੌਖੇ ਨੇ ਕਿ ਤੁਹਾਡੇ ਜੇ ਏਰੀਏ ਦਾ MLA ਹੈ ਜਾਂ ਪਿੰਡ ਦਾ ਸਰਪੰਚ ਹੈ ਜਾਂ ਕੋਈ ਤੁਹਾਡੇ ਨੇੜੇ ਥਾਣੇ ਦਾ ਥਾਣੇਦਾਰ ਵੀ ਆ, ਉਹਨੇ ਕਿੰਨੇ ਫੈਸਲੇ ਸਹੀ ਕਰਾਏ, ਉਹ ਕੀ ਸਰਪੰਚ ਨੇ ਕੀ ਕੀਤਾ, ਉਹ ਮਿੰਟੋ ਮਿੰਟ ਹੀ ਦਿਖ ਜਾਂਦਾ। ਜੇ ਆਪਾਂ ਇਹ ਗੱਲ ਇੱਥੇ ਅਮੈਰੀਕਾ ਦੇ ਵਿੱਚ, ਜਿੱਥੇ ਇੰਡੀਅਨਐਪਲਿਸ ਜਦੋਂ ਆਪਾਂ ਹਰ ਰੋਜ਼ ਲਾਈਵ ਸ਼ੋਅ ਕਰਦੇ ਹਾਂ, ਹਰ ਟਿਊਜ਼ਡੇ ਸੋਰੀ ਹਰ ਰੋਜ਼ ਕਿਹਾ ਗਿਆ, ਹਰ ਟਿਊਜ਼ਡੇ ਲਾਈਵ ਸ਼ੋਅ ਕਰਦੇ, ਜੇ ਇੱਥੇ ਕਿਸੇ ਵੀ ਪੁਲਿਸ ਚੀਫ ਦਾ ਜਾਂ ਮੇਅਰ ਦਾ ਜਾਂ ਗਵਰਨਰ ਦਾ ਕੰਮ ਦੇਖਣਾ ਹੋਵੇ, ਉਹ ਮਿੰਟੋ ਮਿੰਟ ਹੀ ਬੋਲਦਾ ਕਿ ਮੇਅਰ ਨੇ ਕੀ ਕੀਤਾ, ਗਵਰਨਰ ਨੇ ਕੀ ਕੀਤਾ ਆਪਣੇ ਟਰਮ ਦੇ ਵਿੱਚ, ਜਾਂ ਪੁਲਿਸ ਚੀਫ ਨੇ ਕਿੰਨਾ ਸੁਧਾਰ ਕੀਤਾ। ਉਹ ਕੋਈ ਵੱਡੀ ਗੱਲ ਨਹੀਂ, ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਹਰ ਇੱਕ ਚੀਜ਼ ਆਨਲਾਈਨ ਹੈ। ਲੇਕਿਨ ਹਾਂ, ਉਹਨਾਂ ਦੇ ਕੰਮ ਦੇਖੋ, ਔਰ ਉਹ ਜਿਹੜੇ ਕੰਮ ਨੇ ਉਹਨੇ ਗਲਤ ਕੀਤੇ ਨੇ ਉਹ ਉਹਨਾਂ ਦੇ ਮੋਹਰੇ ਲੈ ਕੇ ਆਓ ਕਿ ਆਹ ਦੇਖੋ ਜੀ ਤੁਸੀਂ ਆਹ ਕਹਿ ਰਹੇ ਸੀ ਅਤੇ ਆਹ ਹੋ ਰਿਹਾ। ਇਹ ਨਾ ਹੋਵੇ ਕਿ ਅੱਜ ਇੱਕ ਜੋ ਮੇਰੇ ਦੇਖਣ ਵਿੱਚ ਆਇਆ ਕਿ ਸਿੱਧੂ ਸਾਹਿਬ ਨੇ ਲੈਟਰ ਲਿਖ ਕੇ ਅਮਰਿੰਦਰ ਸੈਗੀ ਨੂੰ ਦੇ ਦਿੱਤਾ, ਰਿਐਕਟ ਕਰਨਾ ਜਾਂ ਉਹਨੂੰ ਰੱਖਣਾ ਉਹ ਉਹਨਾਂ ਦੇ ਆ। ਮੈਨੂੰ ਤਾਂ ਇਹ ਨਹੀਂ ਸਮਝ ਆਈ ਕਿ ਸਿੱਧੂ ਸਾਹਿਬ ਨੂੰ ਪ੍ਰਧਾਨ ਬਣਾਇਆ ਕਾਹਦਾ ਫਿਰ, ਜੇ ਹਾਲੇ ਵੀ ਉਹਨਾਂ ਤੋਂ ਉਹਨਾਂ ਨੇ ਪਾਵਰ ਹੀ ਇੰਨੀ ਹੈ ਕਿ ਉਹਨਾਂ ਤੋਂ ਹੀ ਅਪਰੂਵ ਕਰਾਉਣਾ ਪੈਣਾ, ਮੇਰੇ ਹਿਸਾਬ ਨਾਲ ਤਾਂ ਕੋਈ ਪਾਵਰ ਨਹੀਂ। ਲੇਕਿਨ ਫਿਰ ਵੀ ਇਹ ਆਮ ਮੈਂ ਸਾਰੇ ਪੂਰੇ ਇੰਡੀਆ ਨੂੰ, ਪੰਜਾਬੀਆਂ ਨੂੰ, ਹਰਿਆਣੇ ਵਾਲਿਆਂ ਨੂੰ, ਸਾਰਿਆਂ ਨੂੰ ਕਹੂੰਗਾ ਕਿ ਆਉਣ ਵਾਲੀਆਂ ਵੋਟਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਥੋੜ੍ਹਾ ਇਹਨਾਂ ਨੂੰ ਕੰਗਾਲੋ, ਹਿਲਾਓ ਕਿ ਤੁਸੀਂ ਭਾਈ ਜਿਹੜੇ ਕੰਮ ਕਹਿੰਦੇ ਨੇ ਉਹ ਜ਼ਰੂਰ ਕਰੋ, ਨਹੀਂ ਤਾਂ ਜਿਹੜਾ ਮੁਲਕ ਆ ਉਹ ਹੋਰ ਥੱਲੇ ਨੂੰ ਜਾਊਗਾ। ਇਸੇ ਕਰਕੇ ਇਹ ਨਹੀਂ ਕਿ ਇੱਥੇ ਅਮੈਰੀਕਾ ਦੇ ਵਿੱਚ ਕੋਈ ਠੱਗੀ ਠੋਰੀ ਨਹੀਂ ਹੈ, ਇੱਥੇ ਵੀ ਵੱਡੀਆਂ ਵੱਡੀਆਂ ਹੈਗੀਆਂ ਨੇ, ਲੇਕਿਨ ਛੋਟੇ ਲੈਵਲ ਦੀ ਜਿਹੜੀ ਆਮ ਪਬਲਿਕ ਆ ਉਹਨੂੰ ਕੋਈ ਤੰਗ ਨਹੀਂ ਕਰਦਾ। ਸਿਰਫ ਇੰਨਾ ਹੀ ਫਰਕ ਹੈ ਕਿ ਹਰ ਇੱਕ ਦੀ ਗੱਲ ਸੁਣੀ ਜਾਂਦੀ ਆ, ਔਰ ਇੱਦਾਂ ਨਹੀਂ ਹੁੰਦੀ ਕਿ ਜੇ ਹੋਸਪਿਟਲ ਜਾਣਾ ਤਾਂ ਪੈਸੇ ਜਮ੍ਹਾਂ ਕਰਾਓ ਜੀ, ਜੇ ਤੁਸੀਂ ਲਾਇਸੈਂਸ ਲੈਣਾ ਉੱਥੇ ਵੱਡੀ ਦਿਓ ਜਾਂ ਉੱਥੇ ਰਿਸ਼ਵਤ ਦਿਓ। ਇਹ ਗੱਲ ਨਹੀਂ ਹੈ ਛੋਟੇ ਲੈਵਲ ਦਾ ਨਹੀਂ, ਵੱਡੇ ਲੈਵਲ ਦੇ ਹਾਂ ਹੈ, ਵੱਡੇ ਲੈਵਲ ਦੇ ਨਹੀਂ ਨਹੀਂ ਹੈ, ਉਹ ਇਸ ਕੰਟਰੀ ਵਿੱਚ ਵੀ ਹੈ, ਲੇਕਿਨ ਉਹ ਬਹੁਤ ਵੱਡਾ ਲੈਵਲ ਆ ਜਿੱਥੇ ਆਮ ਪਬਲਿਕ ਦੀ ਲੋੜ ਨਹੀਂ, ਔਰ ਨਾ ਆਮ ਪਬਲਿਕ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ, ਲੇਕਿਨ ਆਮ ਪਬਲਿਕ ਨੂੰ ਕੋਈ ਤਕਲੀਫ ਨਹੀਂ ਆਉਣ ਦਿੰਦੇ। ਜੇ ਕਿਸੇ ਨੂੰ ਕਿਸ ਤਰ੍ਹਾਂ ਦੀ ਵੀ ਜ਼ਰੂਰਤ ਆ, ਹਰ ਇੱਕ ਬੰਦੇ ਨੂੰ ਉਹ ਕਹਿੰਦੇ ਕਿ ਉਹਨੂੰ ਗੱਲ ਨਾਲ ਲਾਇਆ ਜਾਂਦਾ, ਉਹਨੂੰ ਇੰਪਲੋਇਮੈਂਟ ਹੋਵੇ, ਫੂਡ ਹੋਵੇ ਜਾਂ ਉਹਦੇ ਰਹਿਣ ਦਾ ਪ੍ਰਬੰਧ ਹੋਵੇ, ਉਹ ਪ੍ਰੋਵਾਈਡ ਗਵਰਨਮੈਂਟ ਪ੍ਰੋਵਾਈਡ ਕਰਦੀ ਆ। ਸਿਰਫ ਆਪਾਂ ਇਹੀ ਚਾਹੁੰਦੇ ਕਿ ਜਿਹੜੀ ਇੰਡੀਅਨ ਗਵਰਨਮੈਂਟ ਆ ਜਾਂ ਸਟੇਟ ਪੰਜਾਬ ਦੀ ਗਵਰਨਮੈਂਟ ਜਾਂ ਹਰਿਆਣੇ ਦੀ ਆ, ਉਹ ਕੁਛ ਐਸੇ ਕੰਮ ਕਰਨ ਕਿ ਜਿਹੜੇ ਇਕੱਲੇ ਅਮੀਰਾਂ ਦਾ ਸਾਥ ਨਾ ਦੇਣ। ਮੈਂ ਇਹ ਨਹੀਂ ਕਹਿੰਦਾ ਕਿ ਕਾਰਪੋਰੇਟ ਘਰਾਣਿਆਂ ਨੂੰ ਪਿੱਛੇ ਛੱਡ ਦੇਣਾ ਚਾਹੀਦਾ, ਕਾਰਪੋਰੇਟ ਘਰਾਣੇ ਵੀ ਜ਼ਰੂਰੀ ਨੇ, ਕਿਉਂਕਿ ਇੱਕ ਸਰਮਾਏਦਾਰ ਜੇ ਨਾਲ ਹੋਊਗਾ ਤਾਂ ਹੀ ਕੰਮ ਚੱਲੂਗਾ। ਦੂਜੇ ਪਾਸੇ ਉਹਦਾ ਮਤਲਬ ਇਹ ਵੀ ਨਹੀਂ ਕਿ ਆਮ ਪਬਲਿਕ ਨੂੰ ਪਿੱਛੇ ਧੱਕ ਦਿੱਤਾ ਜਾਵੇ। ਜਿੰਨਾ ਬੈਨੀਫਿਟ ਕਾਰਪੋਰੇਟ ਨੂੰ ਹੋਵੇ ਉਨਾ ਹੀ ਬੈਨੀਫਿਟ ਆਮ ਪਬਲਿਕ ਨੂੰ ਹੋਣਾ ਚਾਹੀਦਾ।
ਤਾਂ ਕਿ ਆਮ ਪਬਲਿਕ ਨੂੰ ਕੋਈ ਤੰਗੀ ਨਾ ਆਵੇ। ਉੱਥੇ ਪ੍ਰੋਬਲਮ ਕੀ ਆ ਜਾਂਦੀ ਆ ਕਿ ਜਿਸ ਤਰ੍ਹਾਂ ਹੁਣ ਸਾਰੇ ਇੰਡੀਆ ਦੇ ਵਿੱਚ ਰੌਲਾ ਪਿਆ ਹੋਇਆ ਕਿ ਮੋਦੀ ਸਰਕਾਰ ਕਾਰਪੋਰੇਟ ਨੂੰ ਦੇਖ ਰਹੀ ਆ, ਇਹ ਗੱਲ ਕੁਛ ਪੁਆਇੰਟ ਤੇ ਸੱਚੀ ਵੀ ਆ, ਕੁਛ ਪੁਆਇੰਟ ਤੇ ਝੂਠੀ ਵੀ ਆ, ਕਿਉਂਕਿ ਮੋਦੀ ਸਰਕਾਰ ਨੇ ਜਿਸ ਵੇਲੇ ਕਈ ਫੈਸਲੇ ਕੀਤੇ ਉਹ ਪੈਸਾ ਕਿਤੇ ਨਾ ਕਿਤੋਂ ਲਿਆ ਨਾ, ਜਿੱਥੋਂ ਪੈਸਾ ਲਿਆ ਤੁਹਾਨੂੰ ਉਹਦੀ ਜ਼ਰੂਰ ਸੁਣਨੀ ਪਊਗੀ, ਮੋਦੀ ਸਰਕਾਰ ਵੀ ਇਹੀ ਗੱਲ ਕਰ ਰਹੀ ਆ। ਔਰ ਦੂਜਾ ਜੇ ਆਪਾਂ ਦੂਸਰੇ ਪਾਸ ਪੱਖ ਨੂੰ ਦੇਖੀਏ ਤਾਂ ਜੋ ਪੰਜਾਬ ਸਰਕਾਰ ਆ ਉਹ ਵੀ ਇਹੀ ਕਰ ਰਹੀ ਆ ਕਿ ਜਿੱਥੋਂ ਪੈਸਾ ਆ ਰਿਹਾ ਉਹ ਵੀ ਉੱਧਰ ਨੂੰ ਜਾ ਰਿਹਾ। ਪਰ ਹੁਣ ਦੇਖਣ ਵਾਲੀ ਗੱਲ ਉੱਥੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਜਨਤਾ, ਆਮ ਪਬਲਿਕ ਕੀ ਕਰੇ ਕਿ ਜਿਹੜਾ ਸੁਧਾਰ ਆ ਉਹ ਸੁਧਾਰ ਹੋਵੇ। ਉੱਥੇ ਕਰਨਾ ਕੀ ਚਾਹੀਦਾ ਮੇਰੇ ਹਿਸਾਬ ਦੇ ਨਾਲ ਤਾਂ ਇਹ ਆ ਕਿ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਸਾਨੂੰ ਜ਼ਰੂਰ ਇਸ ਪਾਸੇ ਚਲਾਉਣਾ ਚਾਹੀਦਾ, ਉਹਨਾਂ ਨੂੰ ਸੱਚ ਸਿਖਾਉਣਾ ਚਾਹੀਦਾ ਔਰ ਸੱਚ ਤੇ ਚੱਲਣਾ ਸਿਖਾਉਣਾ ਚਾਹੀਦਾ ਕਿ ਸੱਚ ਦੇ ਨਾਲ ਜਾ ਕੇ ਤੁਸੀਂ ਸੱਚ ਦਾ ਜਿਹੜਾ ਸੱਚ ਦੇ ਉੱਤੇ ਪਹਿਰਾ ਦੇਣਾ, ਨਾ ਕਿ ਝੂਠ ਦੇ ਉੱਤੇ। ਜੇ ਮੈਨੂੰ ਲੱਗਦਾ ਕਿ ਸਾਡੇ ਬੱਚੇ ਇਸ ਪਾਸੇ ਚੱਲਣਗੇ, ਸੱਚ ਤੇ ਪਹਿਰਾ ਦੇਣਗੇ, ਤਾਂ ਜ਼ਰੂਰ ਕਿਤੇ ਨਾ ਕਿਤੇ ਹੁਣ ਨਹੀਂ ਤਾਂ ਹੋਰ ਸਾਲ ਨੂੰ, ਦੋ ਨੂੰ, ਪੰਜਾਂ ਨੂੰ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਹੋਊਗੀ ਕਿ ਸੱਚ ਤੇ ਅੱਜ ਖੜੇ ਹਾਂ। ਸੱਚ ਦੀ ਹਮੇਸ਼ਾ ਦੇਰ ਲੱਗਦੀ ਆ ਪਰ ਜਿੱਤ ਜ਼ਰੂਰ ਹੁੰਦੀ ਆ। ਮੈਂ ਹਰ ਇੱਕ ਨੂੰ ਕਹਿਣਾ ਚਾਹੁੰਦਾ ਸੱਚ ਤੇ ਥੋੜ੍ਹਾ ਪਹਿਰਾ ਦਿਓ ਤੇ ਕੰਮ ਜਿਹੜੇ ਨੇ ਆਪਣੇ ਆਪ ਤੁਹਾਡੇ ਸਿੱਧੇ ਹੋਣ ਲੱਗ ਜਾਂਦੇ। ਬਾਕੀ ਤੁਸੀਂ ਦੇਖ ਲਓ ਕਿ ਪੰਜਾਬੀ ਜਦੋਂ ਵੀ ਪੰਜਾਬ ਚੋਂ ਉੱਠ ਕੇ ਕਿਸੇ ਵੀ ਕੰਟਰੀ ਦੇ ਵਿੱਚ ਗਏ ਆ, ਜੇ ਉਹ ਇੰਗਲੈਂਡ 'ਚ ਗਏ ਉੱਥੇ ਕਾਮਯਾਬ ਹੋਏ ਆ, ਜੇ ਕੈਨੇਡਾ ਗਏ ਉੱਥੇ ਕਾਮਯਾਬ, ਨਿਊਜ਼ੀਲੈਂਡ ਗਏ ਉੱਥੇ ਵੀ ਕਾਮਯਾਬ ਆ, ਤੇ ਅਸੀਂ ਪੰਜਾਬ ਦੇ ਵਿੱਚ ਵੀ ਕਾਮਯਾਬ ਹੋ ਸਕਦੇ ਹਾਂ। ਇਹ ਕੋਈ ਵੱਡੀ ਗੱਲ ਨਹੀਂ ਹੈ। ਪੰਜਾਬ ਇੱਕ ਐਸੀ ਸਟੇਟ ਹੈ ਜਿੱਥੇ ਹਰ ਇੱਕ ਫਸਲ, ਉਹ ਹਰ ਇੱਕ ਚੀਜ਼ ਤੁਸੀਂ ਬੀਜੋ ਉਹ ਹੁੰਦੀ ਹੈ, ਉਹ ਕਿਸੇ ਤਰ੍ਹਾਂ ਦੀ ਉੱਥੇ ਕਮੀ ਨਹੀਂ ਹੈ। ਸਿਰਫ ਕਮੀ ਹੈ ਤਾਂ ਸਾਡੀ ਸੋਚ ਦੀ ਕਮੀ ਹੈ। ਅਸੀਂ ਸੋਚਦੇ ਨਹੀਂ ਕਿ ਅਸੀਂ ਆ ਕਰਨਾ। ਜੇ ਤੁਸੀਂ ਗੁਰੂ ਵਾਲੇ ਬਣਨਾ ਹੈ ਤਾਂ ਤੁਹਾਨੂੰ ਉਹਦੇ ਲਈ ਵੀ ਅਭਿਆਸ ਕਰਨਾ ਪਊਗਾ, ਉਹਦੇ ਲਈ ਜੋ ਮਰਿਆਦਾ ਹਨ ਉਹਨਾਂ ਨੂੰ ਫਾਲੋ ਕਰਨਾ ਪਊਗਾ। ਪਹਿਲਾਂ ਤੁਸੀਂ ਫਾਲੋ ਕਰੋ, ਉਲਟਾ ਨਹੀਂ ਕਰੋ, ਕਿਉਂਕਿ ਜਿਹੜੇ ਅੱਜ ਕੱਲ੍ਹ ਜਿਹੜੀ ਪ੍ਰੋਬਲਮ ਆ ਰਹੀਆਂ ਨੇ ਕਿ ਗੁਰੂ ਵਾਲੇ ਬਣ ਕੇ ਉਹ ਭਟਕ ਜਾਂਦੇ ਨੇ, ਉਹ ਪ੍ਰੋਬਲਮ ਇਹੀ ਹੈ ਕਿ ਅਸੀਂ ਅਭਿਆਸ ਕਰਨ ਤੋਂ ਬਿਨਾਂ ਹੀ ਗੁਰੂ ਵਾਲੇ ਬਣਨ ਦੀ ਕੋਸ਼ਿਸ਼ ਕੀਤੀ ਕਿ ਅਸੀਂ 5 ਸਾਲ ਗਾਂ ਹੀ ਲੰਘ ਜਾਈਏ। ਹਾਂ, ਮੈਂ ਰੈਕਮੈਂਡ ਕਰੂੰਗਾ ਕਿ ਜਿਸ ਬੰਦੇ ਨੇ ਗੁਰੂ ਵਾਲਾ ਬਣਨਾ ਜਾਂ ਉਹ ਗੁਰੂ ਨਾਲ ਜੁੜਨਾ ਚਾਹੁੰਦਾ, ਪਹਿਲਾਂ ਉਹ ਜਿਹੜੀਆਂ ਰਹਿਤਾਂ ਨੇ ਜਾਂ ਜੋ ਉਹਨਾਂ ਦੇ ਵਿਚਾਰਧਾਰਾ ਨੇ ਉਹਨਾਂ ਨੂੰ ਸਿੱਖੋ, ਉਹਨਾਂ ਨੂੰ ਦੇਖੋ ਕਿ ਮੈਂ ਇਹ ਕਰ ਸਕਦਾ ਜਾਂ ਨਹੀਂ, ਫਿਰ ਉਸ ਪਾਸੇ ਚੱਲੋ। ਜੇ ਮੈਂ ਖੁਦ ਉਹ ਕਰ ਹੀ ਨਹੀਂ ਸਕਦਾ ਤਾਂ ਮੈਂ ਉਹ ਕਿਉਂ ਕੰਮ ਕਰਾਂ। ਮੇਰਾ ਕਹਿਣ ਦਾ ਮਤਲਬ ਇਹੀ ਆ ਕਿ ਹਰ ਇੱਕ ਬੰਦਾ, ਜਿਸ ਤਰ੍ਹਾਂ ਆਪਾਂ ਆਪਣੇ ਘਰ ਬਾਰੇ, ਜਿੱਦਾਂ ਵਾਪਸ ਫਿਰ ਉੱਥੇ ਆਉਂਦੇ ਕਿ ਆਪਾਂ ਘਰ ਬਾਰੇ ਸੋਚਦੇ ਹਾਂ ਕਿ ਸਾਡਾ ਇੱਡਾ ਵੱਡਾ ਘਰ ਹੋਵੇ ਕਿਉਂਕਿ ਅਸੀਂ ਇੰਨਾ ਹੀ ਅਫੋਰਡ ਕਰ ਸਕਦੇ ਹਾਂ, ਗੱਡੀ ਆ ਅਫੋਰਡ ਕਰ ਸਕਦੇ ਹਾਂ, ਖਾਣਾ ਅਸੀਂ ਦੇਖਦੇ ਹਾਂ ਕਿ ਕਿੱਥੇ ਸਸਤਾ ਵਾਲਮਾਰਟ ਦੇ ਲੱਗਾ ਆ ਜਾਂ ਕਿਹਨਾਂ ਦੇ ਜੋ ਸਸਤਾ ਲੱਗਾ ਉੱਥੋਂ ਲੈ ਕੇ ਆਉਂਦੇ ਹਾਂ। ਮੇਰਾ ਫਿਰ ਮਤਲਬ ਕਾਲਰ ਰਾਜਨਾਥ ਸਾਹਿਬ, ਇਹਨਾਂ ਨੂੰ ਲੈ ਲੈਂਦੇ ਹਾਂ ਜੀ। ਜੀ ਰਾਜ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਔਨ ਏਅਰ ਹੋ ਜੀ, ਸਤਿ ਸ਼੍ਰੀ ਅਕਾਲ ਮੈਂ ਦੂਜੀ ਵਾਰ ਖਿਆਲ ਮਿਲਾ ਚੁੱਕਿਆ ਜੀ। ਜੀ। ਮੈਂ ਬਿਜੀ ਥੋੜਾ ਸੀ, ਅੱਜ ਦਾ ਜਿਹੜਾ ਮੁੱਦਾ ਸੀ ਉਹ, ਅੱਜ ਦਾ ਵਿਚਾਰ ਸੀ ਇਹ ਸੀ ਕਿ ਆਮ ਜਿਹੜੇ ਆਪਣੇ ਲੈਣ ਦੇਣ ਬਾਰੇ ਆਪਣਾ ਗੱਲ ਕਰ ਰਹੇ ਸੀ, ਕਈ ਚੀਜ਼ਾਂ ਆਪਾਂ ਦਿਖਾਵੇ ਲਈ ਕਰਦੇ ਹਾਂ ਕਿ ਉਹ ਕਿਉਂ ਕਰਦੇ ਹਾਂ, ਤੁਹਾਡਾ ਕੀ ਵਿਚਾਰ ਹੈ ਉਹਦੇ ਬਾਰੇ? ਦਿਖਾਵੇ ਵਾਸਤੇ ਕੁਝ ਵੀ ਨਹੀਂ ਕਰਨਾ ਚਾਹੀਦਾ ਜੀ। ਜੇ ਕੋਈ ਬੰਦਾ ਕੈਪੇਬਲ ਹੈ ਜਾਂ ਕੋਈ ਕਰਨ ਦੇ ਤੇ ਕਰੇ ਜੀ ਤੇ ਕਰਕੇ ਦਿਖਾਵੇ ਕਿ ਮੈਂ ਕਰਨ ਦੇ ਲਾਇਕ ਹਾਂ। ਜੀ ਜੇ ਲਿਆਕਤ ਹੈ ਵਿੱਚ ਤੇ ਜੀ ਉਸ ਤੇ ਜ਼ੋਰ ਸਾ ਕੰਮ ਨੂੰ ਹੱਥ ਪਾਉਣ ਦੀ ਲੋੜ ਨਹੀਂ ਹੈ। ਜੀ ਜੀ ਇੱਕ ਜਿਹੜਾ ਦਿਖਾਵਾ ਆਪਾਂ ਕਰਦੇ ਹਾਂ ਕਿ ਮੇਰੇ ਕੋਲ ਗੱਡੀ ਵੱਡੀ ਹੋਵੇ ਬੇਸ਼ੱਕ ਇਨਕਮ ਘੱਟ ਹੋਵੇ, ਮੇਰੇ ਕੋਲ ਘਰ ਵੱਡਾ ਹੋਵੇ ਬੇਸ਼ੱਕ ਇਨਕਮ ਘੱਟ ਹੋਵੇ, ਉਹ ਕਰਨਾ ਚਾਹੀਦਾ ਕਿ ਨਹੀਂ? ਨਹੀਂ ਜੀ, ਨਹੀਂ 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 ਬਿਲਕੁਲ ਨਹੀਂ। ਜੇ ਹੈ ਤੇ ਚਾਦਰ ਵੇਖ ਕੇ ਪੈਰ ਪਸਾਰੋ, ਜੀ ਜੇ ਚਾਦਰ ਨਹੀਂ ਹੈ ਤੇ ਆਪਣੀ ਚਾਦਰ ਓਨੀ ਹੈ ਤੇ ਓਨੇ ਪੈਰ ਪਸਾਰੋ ਜਿੰਨੀ ਜਿੰਨਾ ਕਿ ਉਹਦੇ ਵਿੱਚ ਤੁਸੀਂ ਖੋ ਸਕਦੇ ਹੋ। ਜੀ ਬਾਕੀ ਸਿੱਧੂ ਸਾਹਿਬ ਦੇ ਤਾਂ ਜਿਵੇਂ ਕਿ ਉਹਨਾਂ ਦੇ ਮਾਂ ਪਿਓ ਦੀ ਕਰਨੀ ਹੈ, ਜੀ ਚੰਗਾ ਕੀਤੇ ਸੀ ਕੰਮ ਉਹਨਾਂ ਨੇ, ਜੀ ਉਹਨਾਂ ਦੇ ਕਰਨ ਤੇ ਉਹਨਾਂ ਨੂੰ ਮਿਲ ਗਈ। ਜੀ ਤੇ ਮੇਰੇ ਮੇਰੇ ਫਾਦਰ ਸਾਹਿਬ ਸੀ, ਉਹ ਵੀ ਜੇਲ੍ਹ ਵਿੱਚ ਰਹਿ 2.5 ਸਾਲ, ਜੀ 2.5-3 ਸਾਲ ਦੇ ਨਾਲ ਜੀ 2.5 ਸਾਲ ਜੇਲ੍ਹ ਵਿੱਚ ਰਹਿਆ, ਲਾਹੌਰ ਜੇਲ੍ਹ ਵਿੱਚ। ਜੀ ਉਹਨਾਂ ਦੀ ਆਟੋਬਾਇਓਗ੍ਰਾਫੀ ਮੇਰੇ ਕੋਲ ਪਈ ਹੈ। ਜੀ ਤੇ ਇਹ ਬੰਦਾ ਜੇ ਕੋਈ ਕਰਨੀ ਹੈ ਤਾਂ ਕਰੋ, ਪਬਲਿਕ ਨੂੰ ਕਰਕੇ ਦਿਖਾਓ। ਜੀ ਕਰਨ ਜੋਗੇ ਨੀ, ਜੇ ਮੋਦੀ ਵਾਂਗ ਚਾਹ ਦਾ ਕੱਪ ਬਣਾਉਣ ਜੋਗਾ ਨੀ ਬੰਦਾ, ਤੇ ਬਹਿ ਜਾਣਾ ਕੁਰਸੀ ਤੇ ਪ੍ਰਾਈਮ ਮਿਨਿਸਟਰ ਜੇ। ਪ੍ਰਾਈਮ ਮਿਨਿਸਟਰ ਨੂੰ ਥੱਲੇ ਵੇਖਣਾ ਵੀ ਚਾਹੀਦਾ ਕਿ ਮੈਂ ਕਿਹਨੂੰ ਮੈਂ ਕਰਨਾ। ਜੀ ਜੀ ਉਹਨਾਂ ਨਾਲ ਸਾਡੇ ਕਿਸਾਨ ਸਮਝ ਆ ਰਿਹਾ ਜੀ ਫਸਲਾਂ ਜੇ ਚੰਗੇ ਆ, ਜਿਹੜੇ ਇਹਨਾਂ ਨੇ ਕਿੱਥੋਂ ਤੱਕ ਪੜ੍ਹਾਈਆਂ ਕੀਤੀਆਂ, ਪਰ ਪੜ੍ਹਾਈਆਂ ਕਰਕੇ ਫਿਰ ਵੀ ਕਿਸਾਨ ਆ, ਉਹ ਇਸ ਰਾਇ ਕਿ ਉਹ ਪਾਰਲੀਮੈਂਟ ਵਿੱਚ ਜਾ ਸਕਦੇ ਆ। ਉਹਨੇ ਦੱਸ ਦਿੱਤਾ, ਅੱਜ ਤੱਕ ਸਾਬਤ ਕਰ ਦਿੱਤਾ
ਕੀ ਉਹ ਕਰ ਸਕਦੇ ਕੀ ਨਹੀਂ ਕਰ ਸਕਦੇ। ਤੇ ਸਾਡੇ ਜ਼ਿਮੀਂਦਾਰ ਜਿਹੜੇ ਆ ਉਹ ਕਿਤੇ ਲਾਇਕ ਆ ਮੋਦੀ ਜੀ ਚਾਹ ਬਣਾਉਣ ਵਾਲਾ। ਜੀ ਜੀ ਰਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਤੁਸੀਂ ਕਾਲ ਕੀਤੀ, ਤੇ ਮਿਲਦੇ ਹਾਂ ਆਪਾਂ, ਫਿਰ ਮਿਲਦੇ ਹਾਂ ਅਗਲੇ ਟਿਊਜ਼ਡੇ ਜੀ। ਧੰਨਵਾਦ ਤੁਹਾਡਾ ਜੀ, ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ। ਜੀ। ਇਹ ਸਨ ਆਪਣੇ ਕਾਲਰ ਜਿਹੜੇ ਹਮੇਸ਼ਾ ਹਰ ਟਿਊਜ਼ਡੇ ਰਹੇ ਕਾਲ ਕਰਦੇ ਨੇ, ਇਹਨਾਂ ਦਾ ਧੰਨਵਾਦ ਹੈ ਜੀ ਰਾਜ ਸਾਹਿਬ ਦਾ। ਜਿਹੜੀ ਇਹਨਾਂ ਨੇ ਵੀ ਗੱਲ ਕੀਤੀ ਕਿ ਦਿਖਾਵਾ ਨਹੀਂ ਕਰਨਾ ਚਾਹੀਦਾ, ਇਹ ਸਿਰਫ ਪ੍ਰੋਬਲਮ ਹੀ ਦਿਖਾਵੇ ਦੀ ਹੈ, ਹੋਰ ਕੋਈ ਪ੍ਰੋਬਲਮ ਨਹੀਂ। ਜੇ ਆਪਾਂ ਹਰ ਇੱਕ ਚੀਜ਼ ਸੋਚਣਾ ਸ਼ੁਰੂ ਕਰ ਦੇਵਾਂਗੇ ਤੇ ਧਰਮ ਦੀ ਲੜਾਈ ਵੀ ਹਟ ਜਾਏਗੀ। ਧਰਮ ਇਹ ਸੋਚ ਕੇ ਦੇਖੋ ਕਿ ਹਰ ਧਰਮ ਉਹੀ ਕਹਿ ਰਿਹਾ, ਹਰ ਧਰਮ ਦਾ ਏਜੰਡਾ ਇਹੀ ਆ ਕਿ ਦੂਸਰੇ ਦਾ ਹੱਕ ਨਹੀਂ ਖਾਣਾ, ਜਾਂ ਦੂਸਰੇ ਨੂੰ ਖੁਸ਼ ਕਰਨਾ, ਜਾਂ ਦੂਸਰੇ ਲਈ ਕੁਛ ਕਰਨਾ। ਪੰਜ ਛੇ ਚੀਜ਼ਾਂ ਨੇ ਜਿਹੜੀਆਂ, ਹਰ ਧਰਮ ਉਹੀ ਕਹਿ ਰਿਹਾ, ਜੇ ਅਸੀਂ ਉਹਨਾਂ ਨੂੰ ਫਾਲੋ ਕਰੋਂਗੇ ਤਾਂ ਕੋਈ ਫਰਕ ਨਹੀਂ ਰਹਿ ਜਾਣਾ, ਧਰਮ ਹਿੰਦੂ ਹੋਵੇ ਜਾਂ ਧਰਮ ਸਿੱਖ ਹੋਵੇ ਜਾਂ ਮੁਸਲਮਾਨ ਹੋਣ। ਇਹ ਕਾਲਰ ਹੋਰ ਨੇ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਨਿੱਘਾ ਸਵਾਗਤ ਹੈ ਜੀ, ਤੁਸੀਂ ਔਨ ਏਅਰ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜਿਮੀ ਜੀ, ਸਤਿ ਸ਼੍ਰੀ ਅਕਾਲ। ਬਹੁਤ ਚੰਗਾ ਤੁਸੀਂ ਅੱਜ ਸ਼ੋਅ ਲਿਆਂਦਾ। ਜੀ ਵਾਜਵਾ ਸਾਹਿਬ ਜਿਹੜੀ ਤੁਸੀਂ ਆ ਦਿਖਾਵੇ ਦੀ ਗੱਲ ਕੀਤੀ ਹੈ ਨਾ ਜੀ, ਜੀ ਦੇਖੋ ਪਬਲਿਕ ਚ ਦਿਖਾਵਾ ਜਿਹੜਾ ਉਹਦਾ ਘੱਟ ਨੁਕਸਾਨ ਹੈ, ਜੀ ਕਾਰ ਰੱਖਣ ਚ ਕਰਦੇ। ਆ ਜਿਹੜਾ ਦਿਖਾਵਾ, ਇੱਕ ਪਾਰਟੀ ਪਾਵਰ ਚ ਆਈ ਮੁੜ ਕੇ ਦੂਜੀ ਆ ਗਈ, ਜਿਹੜਾ ਇਹ ਦਿਖਾਵਾ ਕਰਦੇ ਆ ਨਾ ਕਰਪਸ਼ਨ ਨੂੰ ਰੋਕਣ ਦਾ, ਜੀ ਇਹਨਾਂ ਨੂੰ ਉਹਦੇ ਚ ਇੰਪਰੂਵ ਕਰਨਾ ਚਾਹੀਦਾ। ਔਰ ਐਕਚੁਅਲੀ ਇਹਨਾਂ ਨੂੰ ਉਹ ਕੰਟਰੋਲ ਕਰਨਾ ਚਾਹੀਦਾ ਕੰਮ, ਜੀ ਜੀ ਵਰਨਾ ਵਰਨਾ ਪਹਿਲੀ ਗਵਰਨਮੈਂਟ ਨੇ ਹੁਣ ਵਾਲੀ ਤੇ ਕਰਤਾ, ਹੁਣ ਵਾਲੀ ਨੇ ਪੁਰਾਣੀ ਤੇ ਕਰਤਾ, ਹੁਣ ਕਹਿਣਾ ਸਾਨੂੰ ਫਿਰ ਵੋਟ ਦੇ ਦਿਓ ਅਗਲੀ ਵਾਰੀ ਅਸੀਂ ਇਹ ਕਰ ਦਿਆਂਗੇ। ਸੋ ਜੀ ਇਹ ਜਿਹੜੀ ਇਹਨਾਂ ਦੀ ਦਿਖਾਵੇ ਦੀ ਪੋਲਿਟਿਕਸ ਹੈ, ਜੀ ਲਾ ਐਂਡ ਆਰਡਰ ਚ ਵੀ ਦਿਖਾਵਾ, ਜੀ ਆਪਣੀ ਕਰਪਸ਼ਨ ਚ ਵੀ ਦਿਖਾਵਾ। ਜੀ ਹੁਣ ਤੁਸੀਂ ਵੇਖੋ ਉਹ ਜਿਹੜਾ ਜੰਡਿਆਲਾ ਗੁਰੂ ਤੋਂ 20,000 ਕਰੋੜ ਦਾ ਸਕੈਂਡਲ ਹੈ, ਜੀ ਉਹ ਕੁਛ ਨਾ ਕੁਛ ਤਾਂ ਭਾਜੀ ਉੱਥੇ ਹੋਇਆ ਹੀ ਹੋਣਾ। ਬਿਲਕੁਲ ਹੋਇਆ ਜੀ, ਬਿਲਕੁਲ ਹੋਇਆ, ਬਿਲਕੁਲ ਹਾਂਜੀ, ਹੋਇਆ। ਇਸ ਪਰ ਇੱਕ ਕਰਕੇ ਇੱਕ ਗੱਲ ਇਹਨਾਂ ਨੂੰ ਸੋਚਣੀ ਪਊਗੀ ਜੀ, ਇਹ ਜਿਹੜਾ ਪੁਰਾਣਾ ਜ਼ਮਾਨਾ ਸੀ ਜਦੋਂ ਸਾਡੇ ਪੁਰਖੇ ਘੱਟ ਪੜੇ ਸੀ, ਉਹਨਾਂ ਕੋਲ ਸਾਧਨ ਘੱਟ ਸੀ ਜਾਂ ਰਿਕਾਰਡਿੰਗ ਨਹੀਂ ਹੁੰਦੀ ਸੀ, ਹੁਣ ਦੇ ਜ਼ਮਾਨੇ 'ਚ ਇਹ ਲੀਡਰਾਂ ਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਗੰਦੇ ਪੁਣੇ 'ਚੋਂ ਨਹਾ ਨੂ ਕੇ ਆਉਣਾ ਪਊਗਾ, ਕਿਉਂਕਿ ਹੁਣ ਬਿਲਕੁਲ ਰਿਕਾਰਡਿੰਗ ਰੱਖੀ ਬਿਲਕੁਲ, ਜਾਂਦੀ ਆ, ਕਿਉਂਕਿ ਹੁਣ ਅੱਗੇ ਵਾਲੀ ਗੱਲ ਨਹੀਂ ਇਹਦੀ ਹੈਗੀ ਬਲੇਮ ਗੇਮ ਇਹਨਾਂ ਨੂੰ ਛੱਡਣੀ ਪਏਗੀ, ਕੰਮ ਕਰਨਾ ਪਏਗਾ, ਜੀ ਇਹ ਕਰਪਸ਼ਨ ਨੂੰ ਠੱਲ ਪਾਉਣਾ ਪਏਗਾ। ਜੀ ਜਦੋਂ ਇੰਨਾ ਪੈਸਾ ਜਿਹੜਾ ਹੈ ਉਹ ਪੰਪ ਆਊਟ ਕਰਪਸ਼ਨ 'ਚ ਹੋ ਜਾਂਦਾ ਤੇ ਜੀ ਲੋਕਾਂ ਦੇ ਪ੍ਰੋਗਰਾਮ ਕਿੱਥੋਂ ਚੱਲਣੇ ਆ ਜੀ। ਨਹੀਂ ਚੱਲੂਗਾ ਜੀ, ਨਹੀਂ ਚੱਲੂਗਾ। ਲੇਕਿਨ ਹਾਂਜੀ ਦੂਜਾ ਮੈਂ ਤੁਹਾਨੂੰ ਬਾਅਦ ਨਾਲ ਇਹ ਵੀ ਕਹਿ ਸਕਦਾ ਬਾਜਵਾ ਸਾਹਿਬ ਕਿ ਹੁਣ ਅੱਗੇ ਵਾਲੇ ਡਰਾਮੇ ਵੀ ਨਹੀਂ ਚੱਲਣਗੇ, ਕਿਉਂਕਿ ਪੰਜਾਬੀ ਵੀ ਬਿਲਕੁਲ ਜਾਗਰੂਕ ਜੀ ਹੋ ਗਏ। ਗੱਲ ਤੁਹਾਡੀ ਨਹੀਂ ਚੱਲਣਗੇ, ਹਾਂ ਨਹੀਂ ਬਿਲਕੁਲ ਚੱਲਣਗੇ, ਸਹੀ, ਕਿਉਂਕਿ ਇਹਨਾਂ ਦਾ ਡਰਾਮੇਬਾਜ਼ੀ ਜਿਹੜੀ ਆ 22 ਤੋਂ ਪਹਿਲਾਂ ਪਹਿਲਾਂ ਖਤਮ ਕਰਨੀ ਪਊਗੀ, ਨਹੀਂ ਤਾਂ ਕਾਫੀ ਇਹਨਾਂ ਨੂੰ ਭਾਰੀ ਪਊਗਾ ਕੱਪ। ਵੋਟਰ ਨੂੰ ਬਹੁਤ ਸਮਝ ਕੇ ਚੱਲਣਾ ਚਾਹੀਦਾ ਹੈ, ਕਿਉਂਕਿ ਨਹੀਂ ਜੇ ਵੋਟਰ ਨੇ ਸਮਝ ਇੰਨਾ ਜਾਣਾ ਜੀ, ਦੇਖੋ ਸੋਸ਼ਲ ਮੀਡੀਆ, ਹੁਣ ਵੋਟਰ ਨੇ ਬਿਲਕੁਲ ਸਮਝ ਜਾਣਾ, ਹਰ ਇੱਕ ਮੁਲਕ ਤੋਂ ਹਰ ਇੱਕ ਟੀਵੀ ਚੈਨਲ ਤੋਂ ਇਹੀ ਰੌਲਾ ਪੈ ਰਿਹਾ ਕਿ ਸਮਝੋ ਜੀ ਸਮਝੋ, ਵੋਟਰ ਨੇ ਬਿਲਕੁਲ ਸਮਝ ਬਿਲਕੁਲ ਜਾਣਾ। ਲੇਕਿਨ ਜਿਹੜੇ ਠੀਕ ਹੈ ਜੀ, ਤੁਹਾਡਾ ਪੋਲੀਟੀਸ਼ਨ ਨੇ ਉਹ ਸਮਝ, ਯੋਗਦਾਨ ਇਹਦੇ ਵਿੱਚ ਬਹੁਤ ਜ਼ਿਆਦਾ ਹੈ ਟੀਵੀ ਵਾਲਿਆਂ ਦਾ, ਔਰ ਇਹ ਬਹੁਤ ਅੱਛੀ ਚੀਜ਼ ਹੈ। ਥੈਂਕ ਯੂ ਜੀ, ਜੀ ਵਾਹਿਗੁਰੂ, ਧੰਨਵਾਦ ਤੁਹਾਡਾ ਜੀ। ਜੀ ਇਹ ਸਨ ਬਾਜਵਾ ਸਾਹਿਬ ਸ਼ਿਕਾਗੋ ਤੋਂ, ਜਦੋਂ ਹਮੇਸ਼ਾ ਆਪਾਂ ਨੂੰ ਕਾਲ ਕਰਦੇ ਨੇ, ਤੇ ਆਪਾਂ ਇਸ ਟੌਪਿਕ ਤੇ ਫਿਰ ਵੀ ਰਹੀਏ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਵੋਟਰ ਨੂੰ ਸਮਝਣਾ ਪਊਗਾ, ਵੋਟਰ ਬਿਲਕੁਲ ਸਮਝ ਚੁੱਕਿਆ, ਲੇਕਿਨ ਫਿਰ ਵੀ ਐਂਡ ਦੇ ਵਿੱਚ ਆਪਣਾ ਜਿਹੜਾ ਸਮਾਂ ਉਹ ਬਹੁਤ ਜਲਦੀ ਹੁੰਦਾ ਜਾਂਦਾ। ਜੇ ਤੁਸੀਂ ਕਿਸੇ ਤਰ੍ਹਾਂ ਦਾ ਵੀ ਇਸ ਸ਼ੋਅ ਦੇ ਨਾਲ ਜੁੜਨਾ ਚਾਹੁੰਦੇ ਹੋ ਜਾਂ ਸਾਡੇ ਪਰਸਨਲ ਟੀਵੀ ਤੇ ਕੰਮ ਵੀ ਕਿਸੇ ਤੇ ਕਰਨਾ ਚਾਹੁੰਦੇ ਹੋ ਜਾਂ ਪਰਸਨਲ ਗੱਲ ਕੋਈ ਦੱਸਣੀ ਚਾਹੁੰਦੇ, ਜ਼ਰੂਰ ਮੇਰੇ ਥੱਲੇ ਹੇਠ ਨੰਬਰਾਂ ਤੇ ਈਮੇਲ ਆ ਰਹੀ ਆ, broad@justbroadcasting.com ਜਾਂ info@justbroadcasting.com, ਜਾਂ ਤੁਸੀਂ ਮੇਰਾ ਪਰਸਨਲ ਨੰਬਰ ਵੀ ਹੈ ਜੋ ਹਮੇਸ਼ਾ ਆਪਾਂ 317-538-5385, ਜੇ ਤੁਸੀਂ ਆਫ ਏਅਰ ਕਾਲ ਕਰ ਸਕਦੇ ਹੋ ਕਦੀ ਵੀ ਕਿਸੇ ਵੀ ਤਰ੍ਹਾਂ ਦਾ ਕੁਐਸਚਨ, ਕਮਿਊਨਿਟੀ ਦੀ ਹੈਲਪ ਹੋਵੇ ਜਾਂ ਕਮਿਊਨਿਟੀ ਲਈ ਕੁਛ ਕਰਨਾ ਹੋਵੇ ਜਾਂ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਜਾਂ ਤੁਹਾਡੇ ਕੋਲ ਕੋਈ ਐਸੀ ਇਨਫੋਰਮੇਸ਼ਨ ਹੈ ਜਿਹੜੀ ਕਮਿਊਨਿਟੀ ਦੀ ਹੈਲਪ ਕਰ ਸਕਦੀ ਜਾਂ ਪੂਰੇ ਇੰਡੀਅਨ ਦੀ ਹੈਲਪ ਕਰ ਸਕਦੀ, ਕੋਈ ਫਰੋਡ ਦੀ ਇਨਫੋਰਮੇਸ਼ਨ ਹੋਵੇ ਤੁਸੀਂ ਦੱਸਣਾ ਚਾਹੁੰਦੇ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ, ਔਰ ਇਨਫੋਰਮੇਸ਼ਨ ਜਿਹੜੀ ਹੈ ਉਹ ਤਾਂ ਹੀ ਸਾਂਝੀ ਕੀਤੀ ਜਾ ਸਕਦੀ ਜੇ ਤੁਸੀਂ ਦੱਸੋਗੇ। ਲੇਕਿਨ ਹੁਣ ਜੇ ਸੀਨੇ ਵਿੱਚ ਦਵਾਈ ਬੈਠੋਗੇ ਜਾਂ ਆਪਣੇ ਘਰ ਦੇ ਵਿੱਚ ਹੀ ਦਵਾਈ ਬੈਠੋਗੇ ਤਾਂ ਉਹ ਕਿਸੇ ਦੀ ਹੈਲਪ ਨਹੀਂ ਕਰ ਸਕਦੀ, ਇੱਥੇ ਤੱਕ ਕਿ ਤੁਹਾਡੀ ਖੁਦ ਵੀ ਕੋਈ ਹੈਲਪ ਨਹੀਂ ਹੋਗੀ ਉਹਦੀ। ਜੇ ਤੁਸੀਂ ਅੱਗੇ ਆਓਗੇ, ਅੱਗੇ ਆਉਣ ਦਾ ਮਤਲਬ ਜੇ ਤੁਸੀਂ ਆਪਣਾ ਨਾਂ ਨਹੀਂ ਦੇਣਾ ਚਾਹੁੰਦੇ, ਆਪਾਂ ਫਿਰ ਵੀ ਉਹਨੂੰ ਐਸ ਐਸ ਸੀਕਰੇਟ ਰੱਖ ਕੇ ਵੀ ਇਨਫੋਰਮੇਸ਼ਨ ਜਿਹੜੀ ਆ ਉਹ ਆਮ ਪਬਲਿਕ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਜਸ ਟੀਵੀ ਦੇ ਮਾਧਿਅਮ ਨਾਲ। ਫਿਰ ਐਂਡ ਤੇ ਕਹੂੰਗਾ ਕਿ ਤੁਸੀਂ ਜ਼ਰੂਰ ਸਾਡੇ ਨਾਲ ਜੁੜਿਆ ਕਰੋ, ਹਰ ਇੱਕ ਬੰਦੇ ਨੂੰ ਉਨਾ ਹੀ ਪੂਰਾ ਹੱਕ ਹੈ। ਜਾਂਦੇ ਹੋਏ ਕਹੂੰਗਾ ਕਿ ਪੰਜਾਬੀ ਹੋ ਤੁਸੀਂ ਆਵਾਜ਼ ਰਹੋ, ਆਜ਼ਾਦ ਰਹੋ, ਤੁਸੀਂ ਇਹ ਕੌਮ ਹੋ ਜਿਹੜੇ ਸਾਰਾ ਇੰਡੀਆ ਦੇ ਲੋਕ ਜਿੰਨੇ ਜਿੱਥੇ ਬੈਠੇ ਨੇ ਉਹ ਬੜੇ ਖੁਸ਼ ਬੈਠੇ ਨੇ, ਪੂਰੇ ਮੈਂ ਇੰਡੀਆ ਦੇ ਲੋਕ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਬਹੁਤ ਵਧੀਆ ਕਰ ਰਹੇ ਨੇ। ਲੇਕਿਨ ਤਕੜੇ ਹੋ ਜਾਓ, ਆਉਣ ਵਾਲੀਆਂ 22 ਦੀਆਂ ਵੋਟਾਂ ਦੇ ਵਿੱਚ ਆਪਾਂ ਸਹੀ ਪੋਲੀਟੀਸ਼ੀਅਨ ਲੈ ਕੇ ਆਉਣੇ ਨੇ, ਆਪਣੇ ਬੱਚੇ ਲੈ ਕੇ ਆਉਣੇ ਨੇ। ਦੇਖਦੇ ਰਹੋ, ਇਹ ਤਾਂ ਹੀ
ਲਾਈਵ ਜਸ ਟੀਵੀ ਇੰਡੀਆ ਤੋਂ ਮਿਲਦੇ ਹਾਂ ਨੈਕਸਟ ਮੰਗਲਵਾਰ ਨੂੰ। ਧੰਨਵਾਦ, ਸਤਿ ਸ੍ਰੀ ਅਕਾਲ।